ਜੇ ਤੁਸੀਂ ਇਸ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਜ਼ਰੂਰ ਦਬਾਓ ਤਾਂ ਜੋ ਸਾਡੀਆਂ ਨਵੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚਣ। ਲਓ ਜੀ, ਸਵਾਗਤ ਹੈ ਤੁਹਾਡਾ ਇੰਡੀਆ ਤੋਂ ਲਾਇਬੇਰੀਆ ਦੇ ਭਾਗ 7ਵੇਂ 'ਚ ਲਾਇਬੇਰੀਆ 에ਅਰਪੋਰਟ। ਅਤੇ ਅਸੀਂ ਬਿਲਕੁਲ ਲਾਇਬੇਰੀਆ ਦੇ ਉੱਪਰ ਜਾ ਰਹੇ ਹਾਂ ਅਤੇ ਬੱਦਲ ਕਿੰਨੇ ਸੰਘਣੇ ਬੱਦਲ ਆ ਦੇਖੋ। ਅਤੇ ਲੈਂਡ ਕਰਨ ਵਾਲੀਆਂ ਅਸੀਂ ਲਾਇਬੇਰੀਆ ਦੇ ਵਿੱਚ ਮਨਰੋਵੀਆ ਦੇ ਰੋਬਰਟ ਇੰਟਰਨੈਸ਼ਨਲ 에ਅਰਪੋਰਟ ਦੇ ਵਿੱਚ। ਅਤੇ ਜਿਹੜਾ ਰਿਸੈਂਟਲੀ ਨਵਾਂ ਬਣਿਆ ਹੈ, ਪਹਿਲਾਂ ਪੁਰਾਣਾ 에ਅਰਪੋਰਟ ਹੁੰਦਾ ਸੀਗਾ ਅਤੇ ਹੁਣ ਉਹਨਾਂ ਨੇ ਨਵਾਂ ਬਣਾਇਆ। ਚਲੋ ਤੁਹਾਨੂੰ ਲੈ ਕੇ ਜਾਂਦੇ ਹਾਂ 에ਅਰਪੋਰਟ ਦੇ ਵਿੱਚ। ਹੁਣ ਅਸੀਂ ਲੈਂਡ ਹੋ ਗਏ ਅਤੇ 에ਅਰਪੋਰਟ ਦੇ ਵਿੱਚ ਪਹਿਲਾਂ ਉਹਨਾਂ ਨੇ ਸਾਨੂੰ ਇੱਕ ਹਾਲ 'ਚ ਬਿਠਾ ਕੇ ਕਰੋਨਾ ਟੈਸਟ ਦੇ ਫਾਰਮ ਭਰਾਏ ਅਤੇ ਉਸ ਤੋਂ ਬਾਅਦ ਅਸੀਂ ਮੇਨ 에ਅਰਪੋਰਟ ਦੇ ਅੰਦਰ ਐਂਟਰੀ ਕਰਦੇ ਹੋਏ ਜਦੋਂ ਅਸੀਂ 에ਅਰਪੋਰਟ ਦੇ ਅੰਦਰ ਵੜੇ ਅਤੇ ਸਾਡੇ ਕੋਲ ਇਮੀਗ੍ਰੇਸ਼ਨ ਦੇ ਫਾਰਮ ਭਰਾਏ ਗਏ ਅਤੇ ਕਰੋਨਾ ਟੈਸਟ ਦੀ ਫਾਰਮ ਭਰਿਆ। ਅੱਗੇ ਸਿਕਿਉਰਿਟੀ ਚੈਕਿੰਗ ਵਾਸਤੇ ਅੱਗੇ ਜਾਣਾ ਸੀਗਾ ਅਤੇ ਸਿਕਿਉਰਿਟੀ ਚੈਕਿੰਗ ਕਰਾਈ। ਉੱਥੇ ਆਪਣੇ ਰੀ-ਐਂਟਰੀ ਰੈਜ਼ੀਡੈਂਟ ਪਰਮਿਟ ਡਾਕੂਮੈਂਟ ਜਿਹੜੇ ਨੀਡੀ ਹੁੰਦੇ ਦਿਖਾਏ। ਅਸੀਂ ਹੁਣ ਆ ਗਏ ਹਾਂ ਜਿੱਥੋਂ ਅਸੀਂ ਬੈਗ ਕਲੈਕਟ ਕਰਨੇ ਸੀਗੇ ਅਤੇ ਬੈਗ ਅਸੀਂ ਲੱਭਦੇ ਸੀਗੇ, ਸਾਡੇ ਸਾਰੇ ਬੈਗ ਨਹੀਂ ਆਏ ਅਤੇ ਇਸੇ ਕਰਕੇ ਸਾਨੂੰ ਟਾਈਮ ਜ਼ਿਆਦਾ ਲੱਗ ਗਿਆ। ਆਲਮੋਸਟ 2 ਘੰਟੇ ਇੱਥੇ ਬੈਗ ਲੱਭਦਿਆਂ ਨੂੰ ਅਤੇ ਬੈਗ ਦੇ ਬਾਰੇ ਕੰਪਲੇਂਟ ਲਿਖਾਉਂਦੇ ਨੂੰ ਲੱਗ ਗਏ ਅਤੇ ਕਾਫੀ ਟਾਈਮ ਇਸੇ ਚੀਜ਼ ਚਲਾ ਗਿਆ। ਅਤੇ ਚਲੋ ਹੁਣ ਇਹ ਵੀਡੀਓ ਇੰਨੀ ਕੁ ਸੀਗੀ ਅਤੇ ਹੁਣ ਚਲੋ ਲਾਇਬੇਰੀਆ 'ਚ ਆ ਗਏ ਅਤੇ ਲਾਇਬੇਰੀਆ ਬਾਰੇ ਤੁਹਾਨੂੰ ਹੋਰ ਅਗਲੀਆਂ ਵੀਡੀਓ 'ਚ ਦੱਸਾਂਗੇ। ਅਤੇ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਲਾਈਕ ਸ਼ੇਅਰ ਕਰ ਦਿਓ ਅਤੇ ਚੈਨਲ ਸਬਸਕ੍ਰਾਈਬ ਕਰ ਦਿਓ। ਦੇਖਦੇ ਰਹੋ ਸਟੇਨਲੈਸ ਬ੍ਰੇਨ ਅਤੇ ਬਹੁਤ ਤੁਹਾਡਾ ਧੰਨਵਾਦ। ਥੈਂਕ ਯੂ।